हाजिर हाँ दोस्तो, तुहाडे सन्मुख प्रसिद्ध कहानीकार श्री मोहन भंडारी की लिखी हुई कहानी मैनू टैगोर बना दे मां। चिमनिया चो धुआं किसी गरीब की हूक वांग उठ रहा सी। पट्ठे की नुक्कर च खड़े इको एक टाली के दरख्त हेठ पिया वह धुएं वल लगातार वेखी जा रहा सी। फिर उन्हें अपनिया गर्दनां भरिया हुई टंगा वेखियां, अपने सारे शरीर ते नज़र मारी। वह हैरान होया सोच रहा सी कि निक्का हुंदा वह किन्ना भरवां हुंदा सी, गोबला जिहा प्यारा प्यारा, पर हुण तां उत्तों अंखियां हुई हड्डियां दा बस एक पिंजर हो के रह गया सी। उहनूं पल दी पल लग्या जिवें वह भी एक चिमनी होवे, किसे बंद हो चुके भट्ठे दी नकारा चिमनी जिस दा सारा धुआं निकल चुकिया होवे। उहनूं अपने आप ते थोड़ी जिही खिज आई, उहनूं अपने हालात ते उस तों भी ज़्यादा खिज आई। सब तो ज़्यादा खिज उहनूं भट्ठे दे मुंशी उत्ते आई जिहड़ा हुणे आया कह के पता नहीं कित्थे चले गया सी। ते टाली दे दरख्त हेठ पिया उहनूं घंटे तों उड़ीक रिहा सी। जे उह जांदा जांदा परची कट जांदा तां हुण नूं उहने अद्धी दे नेड़े तेड़े वाट मुका लैणी सी। उहने सोचिया साला अग दी नाल है, अग दी नाल। उह फेर कुड़िया, फिर उहने अपने गधियां वल नज़र मारी। इट्टां दे भार नाल लिफे होए भी वह मौज नाल घा चरदे फिर रहे सन जिवें कुछ होया ही नहीं हुंदा। वह घा चरन विच इन्ने मगन सन कि उन्हां नूं भार जिवें महसूस ही नहीं सी हो रहा। भार तां जिवें बस चुकना ही पैंदा है, की थोड़ा की बहुता। उन्हां नूं की मुंशी भावें 2 घंटे होर ना आवे, है तां गधे रहे ना। वह उन्हां नूं इस तरह बेपरवाही नाल चरदियां नूं वेख के हसण लगा। आदमी ते गधे विच इन्ना ही तो फर्क है, आदमी बेइंसाफी विरुद्ध आवाज़ उठाउंदा है, पर गधा तां बस गधा ही हुंदा है। आदमी अपने अधीन काम करन वालियां नूं भी गधे समझदा है। की होया जे उह आवाज़ उठाउंदे हन, नाले उस आवाज़ दा भी की फायदा जिहड़ी सुण के भी अणसुणी कर दित्ती जांदी है। उस नालों तां गधे चंगे हन जिहड़े सिर सुट के दिन रात कम करते रहते हैं, पर फल बारे कदे भी नहीं सोचते। गधे उदे अजे भी निश्चिंत होए चरते फिर रहे सन। वह उन्होंने वेख के फिर हसया। ऐतकी उदे हास्य च वह खुल्लापन नहीं सी जो आम तौर पर हास्य च होना चाहिए है, सगों एक चीस जी उठी सी उदे कालजे विच। उदे अंदर एक हीनता जी जाग पई। उत्थे टाली हेठ पिया वह जिमें सूंगड़ के गठड़ी हो गया, होर निक्का निक्का गधिया नालों भी हीणा। साला अजे तक नहीं आया गधा। वह फिर काला पै गया। आदमी जो होया उन्हें 3 गेड़े ठंडे ठंडे मार ले सन। ये चौथा गेड़ा पूरा करके उन्हें बस कर जानी सी ते अपने नेता दियां गल्लां सुननियां सन जो उन्हां दे पिंड स्कूल दा नींह पत्थर रखण लई आ रहा सी। पर मुंशी हुणे आया कह के पता नहीं कित्थे खिसक गया सी। गधे अजे भी लापरवाह हुए चर रहे सन। आसमान ते निक्के निक्के बदल जुड़ने शुरू हो गए सन। हवा दे 2 ठंडियां बुलियां ने उहदियां अखां ठार दित्तियां। पल दी पल जिवें एक नज़ारा बज गया। वह झूम उठिया, झूमद्या ही उहने बोली पाई, पल्ला मार के बुझा गई दीवा, अख नाल गल कर गई। वह एक बार फिर खिड़खड़ा के हसया। उसनू वह दाड़ी वाला बजुर्ग कवि याद आया जो उहदे कवि मास्टर कोल लोक गीत इकट्ठे करदा करदा आ निकलिया सी। गल्लां करद्यां करद्यां उस खुल्ले वाला वाले कवि ने दस्या सी कि टैगोर नू जदों उसने ये बोली सुनाई सी तां वह झूम उठिया सी। उस बजुर्ग कवि नू उहने किन्नियां ही बोलियां सुनाइयां सन, मुक्कण च नहीं सन आउंदियां बोलियां। वह खुश हो गया सी, उन्हूं रजमा प्यार दिता सी उसने। फिर मास्टर कवि ते बजुर्ग कवि आपो अपनियां कवितावां सुनाउंदे रहे सन। वह हैरान होया कोल बैठा सुनदा रहा। उन्हूं उदों जिंदगी च पहली बार पता लग्या भई कवि ते चोर
ਆਦਮੀਆਂ ਵਰਗੇ ਆਦਮੀ ਹੀ ਹੁੰਦੇ ਹਨ। ਆਮ ਆਦਮੀਆਂ ਵਰਗੇ ਹੱਥਾਂ ਪੈਰਾਂ ਵਾਲੇ ਉਹੀ ਆਮ ਆਦਤਾਂ ਜੋ ਆਦਮੀਆਂ 'ਚ ਹੁੰਦੀਆਂ ਹਨ ਉਹਨਾਂ 'ਚ ਵੀ ਹਨ। ਇਸੇ ਲਈ ਤਾਂ ਉਹ ਬਜ਼ੁਰਗ ਕਵੀ ਹੱਸਣ ਵਾਲੀ ਗੱਲ 'ਤੇ ਹੱਸਦਾ ਸੀ, ਉਦਾਸ ਹੋਣ ਵਾਲੀ ਗੱਲ 'ਤੇ ਉਦਾਸ ਹੋ ਜਾਂਦਾ ਸੀ। ਉਦਣ ਉਹਨੂੰ ਉਹਦਾ ਮਾਸਟਰ ਵੀ ਪੂਰਾ ਕਵੀ ਲੱਗਿਆ। ਉਸ ਤੋਂ ਪਹਿਲਾਂ ਉਹਨੂੰ ਉਸਦੇ ਕਵੀ ਹੋਣ 'ਤੇ ਯਕੀਨ ਹੀ ਨਹੀਂ ਸੀ ਆਉਂਦਾ। ਪਤਾ ਨਹੀਂ ਕਿਉਂ ਛੱਕ ਪਈ ਜਾਂਦਾ ਸੀ ਉਸਦੇ ਕਵੀ ਹੋਣ 'ਤੇ ਉਸਨੂੰ। ਇੱਕ ਦਿਨ ਝੱਕਦਿਆਂ ਝੱਕਦਿਆਂ ਉਹਨੇ ਵੀ ਇੱਕ ਕਵਿਤਾ ਲਿਖ ਲਈ ਸੀ। ਲਿਖੀ ਨਹੀਂ ਸੀ, ਲਿਖੀ ਗਈ ਸੀ ਉਸ ਕੋਲੋਂ। ਮਾਸਟਰ ਕਵੀ ਕਿੰਨਾ ਖੁਸ਼ ਹੋਇਆ ਸੀ ਉਸ 'ਤੇ। ਬਿਲਕੁਲ ਟੈਗੋਰ ਦਾ ਰੰਗ, ਅਛੂਤਾ ਖਿਆਲ। ਬੇਟਾ ਤੂੰ ਟੈਗੋਰ ਬਣੇਗਾ, ਦਿਲ ਨਾ ਛੱਡੀ। ਉਸ ਦਿਨ ਉਸਨੂੰ ਯਕੀਨ ਹੋ ਗਿਆ ਸੀ ਕਿ ਉਹ ਟੈਗੋਰ ਬਣ ਸਕਦਾ ਹੈ। ਉਸਨੇ ਗੀਤਾਂਜਲੀ ਦਾ ਉਲੱਥਾ ਲਿਆ ਕੇ ਚਾਰ ਵਾਰ ਪੜ੍ਹਿਆ, ਪਰ ਉਹਨੂੰ ਸਮਝ ਨਾ ਆਈ। ਉਸਨੂੰ ਫੇਰ ਆਪਣਾ ਆਪ ਹੀਣਾ ਹੀਣਾ ਲੱਗਿਆ, ਊਣਾ ਊਣਾ। ਪਰ ਕਵੀ ਮਾਸਟਰ ਉਸਦਾ ਦਿਲ ਵਧਾਈ ਜਾ ਰਿਹਾ ਸੀ, ਤੂੰ ਜ਼ਰੂਰ ਇੱਕ ਦਿਨ ਟੈਗੋਰ ਬਣ ਜਾਏਗਾ। ਤੇਰੀ ਕਵਿਤਾ ਵਰਗੀ ਤਾਂ ਉਸ ਬਾਬੇ ਦੀ ਕੋਈ ਵੀ ਕਵਿਤਾ ਨਹੀਂ ਸੀ। ਉਸਨੇ ਉਸ ਬਜ਼ੁਰਗ ਕਵੀ ਵੱਲ ਇਸ਼ਾਰਾ ਕੀਤਾ ਸੀ, ਹੁਣ ਉਹ ਹਰ ਵਿਸ਼ੇ 'ਤੇ ਚੰਗੀ ਤੋਂ ਚੰਗੀ ਕਵਿਤਾ ਲਿਖ ਸਕਦਾ ਹੈ। ਪਰ ਹੁਣ ਉਹ ਕਵੀ ਜੋ ਕਵੀ ਨਾਲੋਂ ਜ਼ਿਆਦਾ ਮਾਸਟਰ ਹੈ, ਇਸ ਨੂੰ ਕਵਿਤਾ ਹੀ ਨਹੀਂ ਮੰਨਦਾ। ਬਦਰੂ ਘੁਮਿਆਰ ਹੈਰਾਨ ਹੋ ਰਿਹਾ ਸੀ। ਫਿਰ ਉਸਨੂੰ ਉਹ ਨੇਤਾ ਯਾਦ ਆਇਆ ਜਿਹੜਾ ਗੁਆਂਢੀ ਪਿੰਡ 'ਚ ਇਨਾਮ ਵੰਡਣ ਆਇਆ ਸੀ। ਇਨਾਮ ਲੈ ਲੈ ਉਹਦਾ ਥੈਲਾ ਭਰ ਗਿਆ ਸੀ। ਕੁਝ ਇਨਾਮ ਉਹਨੂੰ ਆਪਣੇ ਮਿੱਤਰ ਨੂੰ ਫੜਾਉਣੇ ਪਏ ਸਨ। ਉਹ ਸਕੂਲ ਵਿੱਚੋਂ ਫਸਟ ਆਇਆ ਸੀ, ਦੌੜਾਂ 'ਚੋਂ ਫਸਟ ਆਇਆ ਸੀ, ਕਵਿਤਾ ਦੇ ਮੁਕਾਬਲੇ ਵਿੱਚੋਂ ਫਸਟ ਆਇਆ ਸੀ। ਉਸ ਦਿਨ ਉਹਨੂੰ ਚੱਲ ਚੜਿਆ ਹੋਇਆ ਸੀ। ਉਸ ਦਿਨ ਕਵੀ ਮਾਸਟਰ ਬੇਅੰਤ ਖੁਸ਼ ਸੀ। ਤਕਰੀਰ ਕਰਦਿਆਂ ਨੇਤਾ ਨੇ ਕਿਹਾ ਸੀ, ਤੁਹਾਡੇ ਵਿੱਚੋਂ ਹੀ ਮਹਾਨ ਨੇਤਾ ਬਣਨਗੇ, ਤੁਹਾਡੇ ਵਿੱਚੋਂ ਹੀ ਕਈ ਮਹਾਤਮਾ ਗਾਂਧੀ, ਮਹਾਂਕਵੀ ਟੈਗੋਰ ਬਣਨਗੇ। ਮਹਾਂਕਵੀ ਟੈਗੋਰ ਜਿਸ ਨੂੰ ਉਹਦੀ ਮਾਂ ਨੇ ਟੈਗੋਰ ਬਣਾਇਆ। ਉਹ ਭੱਜਿਆ ਭੱਜਿਆ ਆਪਣੀ ਮਾਂ ਕੋਲ ਗਿਆ। ਆਪਣੇ ਸਾਰੇ ਇਨਾਮ ਉਸਨੇ ਉਸਦੀ ਝੋਲੀ ਵਿੱਚ ਪਾ ਦਿੱਤੇ। ਫਿਰ ਉਹਦੀਆਂ ਬਾਹਾਂ ਆਪਣੀ ਮਾਂ ਦੇ ਗਲ ਦੁਆਲੇ ਆਪੇ ਵਲੀਆਂ ਗਈਆਂ। ਉਹਨੇ ਲਾਡ ਨਾਲ ਕਿਹਾ, ਮਾਂ ਨੀ ਮਾਂ ਮੈਨੂੰ ਟੈਗੋਰ ਬਣਾ ਦੇ। ਕੀ? ਉਹਦੀ ਮਾਂ ਨੂੰ ਜਿਵੇਂ ਕੁਝ ਸਮਝ ਨਾ ਆਈ। ਮੈਨੂੰ ਟੈਗੋਰ ਬਣਾ ਦੇ ਮਾਂ, ਉਹਨੇ ਫਿਰ ਤਰਲਾ ਕੀਤਾ। ਮੋਰ? ਉਹਦੀ ਮਾਂ ਨੂੰ ਜਿਵੇਂ ਹੁਣ ਸਮਝ ਆ ਗਈ ਸੀ, ਬੋਲੀ, ਮੋਰ ਤਾਂ ਤੇਰੇ ਦੁਸ਼ਮਣ ਵੀ ਨਾ ਬਣਨ ਪੁੱਤਰ। ਉਹਨੂੰ ਆਪਣੀ ਮਾਂ 'ਤੇ ਗੁੱਸਾ ਆਇਆ। ਉਹਨੂੰ ਉਸ ਖੂੰਡੇ ਵਾਲੇ ਮਾਸਟਰ 'ਤੇ ਵੀ ਗੁੱਸਾ ਆ ਗਿਆ ਜਿਹੜਾ ਉਹਨਾਂ ਨੂੰ ਮੋਰ ਬਣਾ ਦਿੰਦਾ ਸੀ। ਗਿੱਚੀ ਪਿੱਛੇ ਉਹ ਉਹਨਾਂ ਦੇ ਹੱਥ ਪੈਰ ਬਣਵਾ ਦਿੰਦਾ ਅਤੇ ਹਵਾ 'ਚ ਖੂੰਡਾ ਘੁਮਾ ਕੇ ਕਹਿੰਦਾ, ਡੰਡਾ ਪੀਰ ਹੈ ਵਿਗੜਿਆਂ ਤਿਗੜਿਆਂ ਦਾ ਪੁੱਤਰੋ। ਇੱਦਾਂ ਉਹ ਮੋਰ ਬਣੇ, ਘੰਟਾ ਘੰਟਾ ਧੁੱਪੇ ਪਏ, ਸੜਦੇ ਰਹਿੰਦੇ। ਫਿਰ ਉਹਨੂੰ ਉਹ ਦਿਨ ਯਾਦ ਆਇਆ ਜਦੋਂ ਉਹਦੇ ਪਿਓ ਦਾ ਅਚਾਨਕ ਇੱਕ ਪਾਸਾ ਮਾਰਿਆ ਗਿਆ ਸੀ ਅਤੇ ਉਹਨੂੰ ਅੱਠਵੀਂ 'ਚੋਂ ਹਟ ਕੇ ਆਪਣੇ ਪਿਓ ਦਾ ਕਿੱਤਾ ਕਰਨਾ ਪੈ ਗਿਆ ਸੀ। ਕਵੀ ਮਾਸਟਰ ਨੇ ਉਹਦੇ ਪਿਓ ਦੀਆਂ ਮਿੰਨਤਾਂ ਕੀਤੀਆਂ ਸਨ ਕਿ ਉਹ ਉਹਨੂੰ ਘੱਟੋ ਘੱਟ ਦਸਵੀਂ ਪਾਸ ਕਰਵਾ ਦੇਵੇ, ਪਰ ਉਹਦੇ ਪਿਓ ਦੇ ਇੱਕੋ ਜਵਾਬ ਨੇ ਉਸਨੂੰ ਲਾਜਵਾਬ ਕਰ ਦਿੱਤਾ ਸੀ। ਉਹਦੇ ਪਿਓ ਨੇ ਕਿਹਾ, ਮਾਸਟਰ ਜੀ, ਜਿੱਥੇ ਰੋਟੀ ਦਾ ਵੀ ਫਿਕਰ ਹੋਵੇ ਉੱਥੇ ਪੜ੍ਹਾਈ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ। ਪਹਿਲਾਂ ਢਿੱਡ ਹੈ, ਪੜ੍ਹਾਈ ਪਿੱਛੋਂ। ਮਾਸਟਰ ਨਿੰਮੋ ਝੂਣਾ ਜਿਹਾ ਹੋ ਕੇ ਉਹਦੇ ਘਰੋਂ ਤੁਰ ਆਇਆ ਸੀ। ਉਸ ਦਿਨ ਬਦਰੂ ਘੁਮਿਆਰ ਦੇ ਅੰਦਰੋਂ ਅੱਧਾ ਟੈਗੋਰ ਮਰ ਗਿਆ ਸੀ ਅਤੇ ਅੱਜ ਇੱਕ ਨੇਤਾ ਉਹਦੇ ਪਿੰਡ ਨਵੇਂ ਸਕੂਲ ਦਾ ਉਦਘਾਟਨ ਕਰਨ ਲਈ ਆ ਰਿਹਾ ਸੀ। ਉਹ ਉੱਠ ਕੇ ਬੈਠ ਗਿਆ। ਉਹਦੇ ਗਧੇ ਅਜੇ ਵੀ ਆਰਾਮ ਨਾਲ ਚੱਲ ਰਹੇ ਸਨ। ਚਿਮਨੀਆਂ 'ਚੋਂ ਧੂੰਆਂ ਅਜੇ ਵੀ ਨਿਕਲ ਰਿਹਾ ਸੀ। ਦੂਰੋਂ ਸਾਈਕਲ 'ਤੇ ਮੁਨਸ਼ੀ ਆਉਂਦਾ ਦਿਸਿਆ। ਉਹਦਾ ਜੀ ਕੀਤਾ ਉਹਨੂੰ ਆਉਂਦੇ ਨੂੰ ਹੀ ਟਾ ਲਵੇ, ਪਰ ਹੀਣਤਾ ਦੇ ਅਹਿਸਾਸ ਨੇ ਉਸਨੂੰ ਅਜਿਹਾ ਕਰਨੋਂ ਰੋਕ ਦਿੱਤਾ, ਜਾਂ ਸ਼ਾਇਦ ਉਹਦੇ ਅੰਦਰਲੇ ਇਨਸਾਨ ਨੇ ਰੋਕਿਆ ਹੋਵੇ ਇੱਦਾਂ ਕਰਨੋਂ। ਉਹਨੇ ਉੱਠ ਕੇ ਗਰਦ ਝਾੜੀ, ਮੂੰਹ ਹੱਥ ਧੋਤਾ ਅਤੇ ਚੁੱਪ ਚਪੀਤਾ ਪਰਚੀ ਕਟਵਾ ਕੇ ਤਿਆਰ ਹੋ ਗਿਆ। ਸਿਰ 'ਤੇ ਸੂਰਜ ਅੱਗ ਵਰਸਾ ਰਿਹਾ ਸੀ।
ਉਹਨੂੰ ਆਪਣੇ ਨੰਗੇ ਪੈਰਾਂ 'ਤੇ ਤਰਸ ਆ ਗਿਆ। ਉਹ ਤੁਰ ਤੁਰ ਕੇ ਚਾਪੜਾਂ ਵਾਂਗ ਫੈਲ ਗਏ ਹੋਏ ਸਨ। ਟੰਗਾਂ ਦੀਆਂ ਫੁੱਲੀਆਂ ਹੋਈਆਂ ਨਸਾਂ ਬਿਜਲੀ ਦੀਆਂ ਤਾਰਾਂ ਵਾਂਗ ਵਿਛੀਆਂ ਪਈਆਂ ਸਨ, ਜਿਵੇਂ ਉਹ ਸਦੀਆਂ ਤੋਂ ਤੁਰਦਾ ਆ ਰਿਹਾ ਸੀ। ਚਲੋ ਸ਼ੇਰੋ ਚਲੋ, ਨੀਲਿਆ ਸਾਲਿਆ, ਹੁਣ ਨਾ ਰਸਤੇ 'ਚ ਡਿੱਗੀ, ਕਿਤੇ ਮੇਰੀ ਹੇਠੀ ਕਰਵਾ ਦੇਂਗਾ, ਘਰ ਚੱਲ ਕੇ ਰਾਜਮਾਂ ਖੋਰ ਚਾਰੂੰ ਤੈਨੂੰ। ਨੀਲਾ ਗਧਾ, ਜਿਹੜਾ ਦੂਜਿਆਂ ਗਧਿਆਂ ਤੋਂ ਕਮਜ਼ੋਰ ਸੀ ਅਤੇ ਰਸਤੇ ਵਿੱਚ ਇੱਕ ਦੋ ਵਾਰ ਇੱਟਾਂ ਸੁੱਟ ਦਿੰਦਾ ਸੀ, ਪ੍ਰਾਣੀ ਖਾ ਕੇ ਟੀਟਣੇ ਮਾਰਦਾ ਸਭ ਤੋਂ ਮੂਹਰੇ ਨਿਕਲ ਗਿਆ। ਉਹਨੇ ਪੱਗ ਦੇ ਲੜੋਂ ਗੁੜ ਦੀ ਰੋੜੀ ਖੋਲ੍ਹੀ ਅਤੇ ਥੋੜ੍ਹੀ ਜਿਹੀ ਖਾ ਕੇ ਫੇਰ ਬੰਨ ਲਈ। ਪਿੰਡ ਜਾ ਕੇ ਖਾਊਂਗਾ ਇਹਨੂੰ, ਨਾਲੇ ਰੱਜ ਕੇ ਪਾਣੀ ਪੀਊਂ, ਫੇਰ ਖੂਹ ਦੀ ਮੌਣ 'ਤੇ ਬਹਿ ਕੇ ਨੇਤਾ ਦੀਆਂ ਗੱਲਾਂ ਸੁਣੂ, ਉਹਨੇ ਸੋਚਿਆ। ਮਾਂ, ਇਹ ਤੇਰੇ ਸ਼ਾਹੀ ਬਸਤਰ ਅਤੇ ਹੀਰੇ ਜਵਾਹਰਾਂ ਦੀ ਮਾਲਾ ਪਾ ਕੇ ਵੀ ਮੈਂ ਕੀ ਕਰਾਂ? ਤੂੰ ਮੈਨੂੰ ਇਹਨਾਂ ਨਿਰਮੂਲ ਬੰਨਣਾ ਵਿੱਚ ਨਾ ਬੰਨ, ਮੈਂ ਤਾਂ ਸੰਸਾਰ ਦੇ ਮੇਲੇ ਦੀ ਜੀਵਨਦਾਇਕ ਧੂੜ ਵਿੱਚ ਖੇਡਣਾ ਚਾਹੁੰਦਾ ਹਾਂ। ਉਹਨੂੰ ਕਵੀ ਮਾਸਟਰ ਦੀਆਂ ਸਕੂਲ ਦੀ ਕੰਧ ਉੱਪਰ ਲਿਖੀਆਂ ਟੈਗੋਰ ਦੀਆਂ ਉਹ ਸਤਰਾਂ ਯਾਦ ਆ ਗਈਆਂ। ਮੈਂ ਤਾਂ ਜੰਮਿਆ, ਖੇਡਿਆ ਅਤੇ ਪਲਿਆ ਵੀ ਧੂੜ ਵਿੱਚ ਹਾਂ, ਪਰ ਟੈਗੋਰ ਨਹੀਂ ਬਣ ਸਕਿਆ, ਉਹਨੇ ਕਹਿ ਕਹਾ ਮਾਰਿਆ ਅਤੇ ਉੱਚੀ ਉੱਚੀ ਹੱਸਣ ਲੱਗਾ। ਗਰਮ ਗਰਮ ਰੇਤ ਉਹਦੇ ਪੈਰ ਝੁਲਸਾਉਣ ਲੱਗੀ, ਵੱਟ ਹੋ ਗਿਆ, ਜਿਵੇਂ ਕੋਈ ਦਿਓ ਸਾਰੀ ਦੀ ਸਾਰੀ ਹਵਾ ਪੀ ਗਿਆ ਹੋਵੇ। ਉਹਨੂੰ ਆਪਣੀ ਮਾਂ ਯਾਦ ਆਈ, ਜੋ ਵੱਟ ਹੋਣ 'ਤੇ ਕੱਚੇ ਕੋਠੇ ਉੱਪਰ ਪਈ ਸੱਤਾਂ ਪੁਰਾਂ ਦੇ ਨਾਂ ਲਿਆ ਕਰਦੀ ਸੀ, ਮੈਰਵਪੁਰ, ਉਧਮਪੁਰ, ਜੈਨਪੁਰ। ਪਰ ਹਵਾ ਕਦੇ ਵੀ ਨਹੀਂ ਸੀ ਚੱਲੀ ਇੱਦਾਂ ਕਰਨ ਨਾਲ। ਚੱਲ ਪੈ ਵੈਰਨੇ, ਚੱਲ ਪੈ, ਉਹਨੇ ਹਵਾ ਨੂੰ ਲਲਕਾਰਿਆ। ਸੂਰਜ ਦਾ ਲਾਲ ਗੋਲਾ ਦਗ ਰਿਹਾ ਸੀ। ਉਹ ਸੂਰਜਾ ਕੰਜਰਾ, ਤੂੰ ਵੀ ਅਜੇ ਚਮਕਣਾ ਸੀ, ਮੇਰੇ ਜੋ ਪੈਰ ਨੰਗੇ ਨੇ ਅੱਜ, ਨਾਲੇ ਆਪ ਸੜਦਾ, ਨਾਲੇ ਦੂਜਿਆਂ ਨੂੰ ਫੂਕਦਾ। ਉਹਨੇ ਜਿਵੇਂ ਸੂਰਜ ਨੂੰ ਉਲਾਮਾ ਦਿੱਤਾ। ਓਏ ਬੱਦਲੋ, ਕਿੱਧਰ ਮਰ ਗਏ ਹੋ ਤੁਸੀਂ? ਉਹਨੇ ਕਚੀਚੀ ਵੱਟੀ। ਦੂਰੋਂ ਇੱਕ ਬਦਲੋਟੀ ਜਿਹੀ ਆਉਂਦੀ ਦਿਸੀ, ਉਹ ਖੁਸ਼ ਹੋ ਗਿਆ, ਪਰ ਫਿਰ ਪਤਾ ਨਹੀਂ ਕਿੱਧਰ ਅਲੋਪ ਹੋ ਗਈ। ਜਿਵੇਂ ਕਈ ਗਰੀਬ ਥੋੜ੍ਹਾ ਦੇ ਮਾਰੇ ਖਤਮ ਹੋ ਜਾਂਦੇ ਹਨ, ਪਰ ਦੁਨੀਆ ਵਸਦੀ ਰਸਤੀ ਨੂੰ ਕੋਈ ਪਤਾ ਨਹੀਂ ਲੱਗਦਾ, ਇਵੇਂ ਸੂਰਜ ਬਦਲੋਟੀ ਦੀ ਮੌਤ ਤੋਂ ਅਵੇਸਲਾ ਦਗਦਾ ਰਿਹਾ। ਗਧਿਆਂ ਦੀ ਚਾਲ ਮੱਧਮ ਹੋ ਗਈ। ਤੁਸੀਂ ਸਾਰੇ ਦੁਸ਼ਮਣ ਹੋ ਗਏ ਹੋ ਮੇਰੀ ਜਾਨ ਦੇ, ਗੁੱਸੇ ਵਿੱਚ ਆ ਕੇ ਉਹਨੇ ਗਧਿਆਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਉਹ ਹੀਂਗ ਦੇ ਟੀਟਣੇ ਮਾਰਦੇ ਦੌੜਨ ਲੱਗੇ। ਉਹਦਾ ਜੀ ਕੀਤਾ ਕਿ ਬਲੂਕੀ ਮਾਰ ਕੇ ਇੱਕ ਗਧੇ ਉੱਪਰ ਬੈਠ ਜਾਏ। ਇਸ ਡਰੋਂ ਕਿ ਭਾਰ ਨਾਲ ਗਧਾ ਬੈਠ ਹੀ ਨਾ ਜਾਵੇ, ਉਹ ਤੁਰਦਾ ਰਿਹਾ। ਸਾਹਮਣੇ ਬਰੋਟੇ ਵਾਲਾ ਖੂਹ ਆ ਗਿਆ, ਉਹ ਖੁਸ਼ ਹੋ ਗਿਆ। ਉਸ ਰੱਜ ਕੇ ਪਾਣੀ ਪੀਤਾ। ਪਗੜੀ ਲੜ ਬੰਨੇ ਗੁੜ ਨੂੰ ਹਸਰਤ ਭਰੀਆਂ ਨਜ਼ਰਾਂ ਨਾਲ ਉਸਨੇ ਦੇਖਿਆ। ਇਹਨੂੰ ਹੁਣ ਪਿੰਡ ਜਾ ਕੇ ਹੀ ਖਾਊਂ, ਨਾਲੇ ਨੇਤਾ ਦੀਆਂ ਗੱਲਾਂ ਸੁਣੋ, ਉਹਨੇ ਬਰੋਟੇ ਹੇਠ ਖੜ੍ਹੇ ਨੇ ਸੋਚਿਆ। ਕਿਤੇ ਨੇਤਾ ਆ ਕੇ ਚਲਿਆ ਹੀ ਨਾ ਜਾਵੇ, ਇਹ ਸੋਚਦਾ ਸੋਚਦਾ ਉਹ ਫਿਰ ਤੁਰ ਪਿਆ। ਪਾਣੀ ਨਾਲ ਗਿੱਲੇ ਕੀਤੇ ਉਹਦੇ ਪੈਰ ਮਿੰਟਾਂ ਵਿੱਚ ਸੁੱਕ ਗਏ। ਗਰਮ ਗਰਮ ਰੇਤ ਉਹਦੀਆਂ ਤਲੀਆਂ ਝੁਲਸਾਉਣ ਲੱਗੀ। ਫਿਰ ਉਹਨੇ ਇੱਕਦਮ ਛਾਲ ਮਾਰੀ। ਉਹਨੂੰ ਇੱਕ ਫੁਰਨਾ ਫੁਰਿਆ ਸੀ, ਭੱਜ ਕੇ ਉਹ ਢੱਕ ਕੋਲ ਗਿਆ, ਉਹਦੇ ਪੱਤੇ ਤੋੜੇ। ਪੱਗ ਨਾਲੋਂ ਲੀਰ ਪਾੜ ਕੇ ਢੱਕ ਦੇ ਪੱਤੇ ਉਸ ਪੈਰਾਂ ਹੇਠ ਬੰਨ ਲਏ। ਹੁਣ ਰੇਤ ਉਸਨੂੰ ਘੱਟ ਗਰਮ ਲੱਗਣ ਲੱਗੀ, ਉਹ ਖੁਸ਼ ਹੋ ਗਿਆ। ਖੱਬੇ ਹੱਥ ਦਾ ਪਿਛਲਾ ਪਾਸਾ ਬੁੱਲ੍ਹਾਂ ਉੱਤੇ ਧਰ ਕੇ ਉਹਨੇ ਬੱਕਰਾ ਬੁਲਾਇਆ। ਸਾਰੀ ਟੱਕੀ ਗੂੰਜ ਪਈ, ਅਜੇ ਵੀ ਜਿਵੇਂ ਉਹਦੀ ਤਸੱਲੀ ਨਾ ਹੋਈ। ਉਹਨੇ ਬੋਲੀ ਪਾਈ, ਹਾਕਾਂ ਮਾਰਦੇ ਬੱਕਰੀਆਂ ਵਾਲੇ, ਦੁੱਧ ਪੀ ਕੇ ਚਾਈਂ ਚੈਕੁਰੇ। ਸਾਹਮਣੇ ਪਿੰਡ ਦਿਸ ਰਿਹਾ ਸੀ, ਉਹ ਚਾਈਂ ਚਾਈਂ ਪਿੰਡ ਦੀ ਨਿਆਈ ਵਿੱਚ ਜਾ ਵੜਿਆ। ਸਕੂਲ ਦੇ ਸਾਹਮਣੇ ਅੰਬਾਂ ਅਤੇ ਕੇਲਿਆਂ ਦੇ ਪੱਤਿਆਂ ਦਾ ਸਵਾਗਤੀ ਦਰਵਾਜ਼ਾ ਖੜ੍ਹਾ ਸੀ। ਆਲੇ ਦੁਆਲੇ ਰੰਗ ਬਿਰੰਗੀਆਂ ਝੰਡੀਆਂ ਝੂਲ ਰਹੀਆਂ ਸਨ। ਉਹ ਮਸਤ ਹੋਇਆ ਖੜ੍ਹਾ ਦੇਖਦਾ ਰਿਹਾ। ਆਪਣਾ ਬਚਪਨ ਉਸਨੂੰ ਫੇਰ ਯਾਦ ਆਇਆ, ਉਹ ਕਵੀ ਮਾਸਟਰ ਯਾਦ ਆਇਆ, ਜੋ ਜੱਫੀਆਂ ਪਾ ਪਾ ਦੁਲਾਰ ਦੁਲਾਰ ਉਹਨੂੰ ਕਹਿੰਦਾ ਸੀ ਕਿ ਉਹ ਇੱਕ ਦਿਨ ਟੈਗੋਰ ਜ਼ਰੂਰ ਬਣੇਗਾ। ਉਹਨੂੰ ਉਹ ਬਜ਼ੁਰਗ ਕਵੀ ਯਾਦ ਆਇਆ, ਜਿਹੜਾ ਪਿੰਡਾਂ 'ਚ ਲੋਕ ਗੀਤ ਇਕੱਠੇ ਕਰਦਾ ਫਿਰਦਾ ਸੀ, ਜਿਸ ਨੂੰ ਉਹਨੇ ਸੈਂਕੜੇ ਲੋਕ ਗੀਤ ਜ਼ੁਬਾਨੀ ਸੁਣਾਏ ਸਨ, ਜੋ ਮੁੜ ਆਉਣ ਦਾ ਵਾਅਦਾ ਕਰਕੇ ਕਦੇ ਨਾ ਮੁੜਿਆ।
ਕਾਸ਼ ਉਹ ਕਦੇ ਉਸਨੂੰ ਮਿਲੇ। ਉਹ ਉਸਨੂੰ ਆਪਣੇ ਸੱਜਰੇ ਲਿਖੇ ਗੀਤ ਜ਼ਰੂਰ ਸੁਣਾਵੇਗਾ। ਹੁਣ ਉਹ ਹਰ ਵਿਸ਼ੇ 'ਤੇ ਚੰਗੀ ਤੋਂ ਚੰਗੀ ਕਵਿਤਾ ਕਹਿ ਸਕਦਾ ਹੈ, ਪਰ ਕਵੀ ਮਾਸਟਰ ਸ਼ਾਇਦ ਉਹਨੂੰ ਸਦਾ ਧੂੜ ਵਿੱਚ ਰਹਿਣ ਵਾਲਾ ਇੱਕ ਘਟੀਆ ਘੁਮਿਆਰ ਸਮਝਦਾ ਹੈ। ਇਸ ਲਈ ਦੂਰ ਬੈਠਾ ਵੀ ਉਹ ਉਹਦੀਆਂ ਕਵਿਤਾਵਾਂ ਨੂੰ ਕਵਿਤਾਵਾਂ ਨਹੀਂ ਮੰਨਦਾ, ਕਿਉਂਕਿ ਉਹ ਸਦਾ ਧੂੜ ਵਿੱਚ ਲਿਬੜਿਆ ਰਹਿੰਦਾ ਹੈ। ਉਹ ਧੂੜ ਜਿਸ ਵਿੱਚ ਖੇਡਣ ਲਈ ਟੈਗੋਰ ਤਰਲੋ ਮੱਛੀ ਹੁੰਦਾ ਰਿਹਾ, ਤਰਸਦਾ ਰਿਹਾ, ਉਸ ਧੂੜ ਵਿੱਚ ਉਹ ਜੀ ਰਿਹਾ ਸੀ, ਪਲ ਰਿਹਾ ਸੀ। ਉੱਥੇ ਖੜਾ ਖੜਾ ਪਤਾ ਨਹੀਂ ਉਹ ਕਿੱਥੇ ਗੁਆਚ ਗਿਆ, ਉਹਦੇ ਬੁੱਲ, ਉਹਦੀਆਂ ਅੱਖਾਂ, ਉਹਦੇ ਹੱਥ ਪੈਰ। ਉਹ ਆਪ ਇੱਕ ਗੀਤ ਵਿੱਚ ਢਲ ਗਿਆ। ਉੱਥੇ ਇੱਕ ਗੀਤ ਲਰਜ਼ ਰਿਹਾ ਸੀ ਜਿਸ ਨੂੰ ਕਦੇ ਵੀ ਕਿਸੇ ਆਪਣੀਆਂ ਬੁੱਲੀਆਂ ਨਾਲ ਨਾ ਛੁਆਇਆ। ਫਿਰ ਉਹ ਜਿਵੇਂ ਕੰਬ ਉੱਠਿਆ, ਇੱਕ ਗੀਤ ਬਿਖਰ ਗਿਆ, ਇੱਕ ਹੂਰਾ, ਦੋ ਹੂਰੇ, ਇੱਕ ਕਸੁੰਨ, ਇੱਕ ਹੋਰ ਕਸੁੰਨ, ਖੜ ਤੇਰੇ ਕੁੱਤੇ ਘੁਮਾਰ ਦੇ, ਸਾਲਿਆ ਤੂੰ ਇੱਥੇ ਰੰਗ ਤਮਾਸ਼ੇ ਦੇਖਦਾ, ਤੇਰੇ ਗਧਿਆਂ ਨੇ ਮੇਰੇ ਖੇਤ ਦਾ ਸੱਤਿਆਨਾਸ਼ ਕਰਤਾ, ਕੁੱਤੀ ਜਾਤ। ਇੱਕ ਵੈਲੀ ਜੱਟ ਅੱਖਾਂ ਲਾਲ ਕਰੀ ਉਸਨੂੰ ਗਾਲਾਂ ਕੱਢ ਰਿਹਾ ਸੀ। ਉਹ ਉੱਥੇ ਪਮੱਤਰਿਆ ਖੜਾ ਰਿਹਾ। ਵੈਲੀ ਜੱਟ ਨੇ ਕੋਲ ਖੜ੍ਹੇ ਗੱਡੇ 'ਚੋਂ ਜਾਤੂ ਕੱਢ ਲਿਆ ਅਤੇ ਉਹਦੇ ਵੱਲ ਵਧਿਆ। ਉਹ ਦਹਿਸ਼ਤ ਦਾ ਮਾਰਿਆ ਗਧਿਆਂ ਉੱਤੇ ਡੰਡੇ ਵਰਸਾਉਂਦਾ ਗਰਦ ਵਿੱਚ ਇੱਕ ਨੁਕਤੇ ਵਾਂਗ ਸਿਮਟ ਗਿਆ। ਪਗੜੀ ਲੜ ਬੰਨੀ ਗੁੜ ਦੀ ਰੋੜੀ ਬੁੜਕ ਬੁੜਕ ਕੇ ਉਹਦੇ ਮੌਰ ਭੰਨ ਰਹੀ ਸੀ। ਦੋਸਤੋ, ਇਹ ਸੀ ਕਹਾਣੀ ਮੈਨੂੰ ਟੈਗੋਰ ਬਣਾ ਦੇਵਾਂ। ਅਗਲੀ ਕਹਾਣੀ ਨਾਲ ਫਿਰ ਮਿਲਦੇ ਹਾਂ।